ਸਤਿ ਸ਼੍ਰੀ ਅਕਾਲ ਮਿੱਤਰੋ। ਇਹ ਆਪਾਂ ਜੌਂ ਤੇ ਜਵੀਰ ਲਾ ਕੇ ਵੀ 2 ਘੰਟੇ ਪਹਿਲਾਂ ਭਿਉਂ ਕੇ ਜੀ ਤੇ ਇਹਨੂੰ ਆਪਾਂ ਥੋੜੀ ਤੂੜੀ ਦੇ ਉੱਪਰ ਪਾ ਦਈਦਾ ਜੀ। ਵੀ ਇਹ ਘੋੜੀਆਂ ਵਾਲੀ ਬਹੁਤ ਚੀਜ਼ ਫਾਇਦੇਮੰਦ ਆ ਜੀ, ਬਹੁਤ ਲਾਭਦਾਇਕ ਆ ਗੀ ਇਹ। ਤੇ ਵੱਧ ਤੋਂ ਵੱਧ ਵੀਰ ਮੇਰਾ ਇਹੀ ਵਰਤਿਆ ਕਰੋ ਹਨਾ, ਜੌਂ ਜਵੀ ਵੀ ਜਾਨੀ ਕਿ ਸੁੱਕੀ ਤੂੜੀ ਚ ਥੋੜੇ ਪਾ ਦੇਣੇ ਆਪਾਂ। ਹਾਂਜੀ ਹਾਂਜੀ, ਤੂੜੀ ਥੋੜੀ ਲਈ ਆਪਾਂ 5-4 ਕਿਲੋ 5-4 ਕਿਲੋ ਜੀ। ਇਹ ਵਧੀਆ ਖਾ ਜਾਂਦੀ ਹੁਣ। ਹਾਂਜੀ ਹਾਂਜੀ, ਵੀ ਇਹ ਆਏਗਾ ਵੀ ਇੱਕ ਘੋੜੀ ਨੂੰ ਤਾਂ ਕਿਲੋ 1.5 ਕਿਲੋ ਬਹੁਤ ਆ ਜੀ। ਹਾਂਜੀ ਹਾਂਜੀ, ਵੀ ਆਪਣੇ 3 ਜਾਨਵਰ ਕਰਕੇ ਥੋੜੀ ਜਿਹੀ ਆਪਾਂ ਜ਼ਿਆਦਾ ਲੈ ਲੈਨੇ ਆ। ਦਿਹਾੜੀ ਚ 3 ਟਾਈਮ ਪਾ ਦਿੰਦੇ ਆਪਾਂ। ਹਾਂਜੀ ਹਾਂਜੀ, ਤੇ ਇਹ ਆਏ ਆ ਵੀ ਘਰ ਦਾ ਉਹ ਹੋ ਜਾਂਦੇ ਜੀ, ਵੀ ਜਿਵੇਂ ਆਪਾਂ ਕਹਦੇ ਆਪਦੀ ਹੱਥੀ ਤਿਆਰ ਕਰਾਈ ਫੀਡ ਵੀ ਉਹ ਚੀਜ਼ ਬਣ ਜਾਂਦੀ ਹੈ ਜੀ।